अमानुल्ला साहब नहीं सी कहिंदे ओ मेरा महीना ला दे मैं तैनूं राणा राणा कही जांदा अमानुल्ला साहब क्या कहने जबरदस्त कहना तेरा फायदा ही है मेरे वाल वेख के चार बंदे होर कहणगे आहो भी अमानुल्ला राणा कह रहा है इहदा मतलब राणा वा अच्छा सर ये दसो कि सूरत हाल की आ लै ये कड़ा सवाल है फिटे मूंह आपको चांस दिया किसने बाजू पकड़ के स्टे नो ये बड़े शो दस चुके हो गए सही गल हाँ मेनु ये दसो पैसे किन्ने ने जेब च इस टाइम सर जी बस तू तो एक्टर सी तेन चाह बना लाता एक्टर ही चाह बना सर जी सर मैं बहुत वड्डा तुहाडा फैन मैं तेरा बहुत वड्डा जरा भी नहीं फैन हाय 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 सर जी चाय पियो चारे कप की गल निशाना लाउणा मैं पियो देसा दा राजा रियाज हुंदा सर जी पियो चाय देसा दा राजा रियाज हुंदा ता जी चाय पियो कहंदा देसा दा राजा रियाज हुंदा गोडे नहीं फड़ने उठा रहा है अच्छा की गल तू क्यों उठाना बार बार अच्छा यार जुगत अच्छी जी करना कोई सर जी सुनाओ आ गोल इट कर ली उन्हें बस जुगत कर पागल लंबे बार आली जुगत भरदा पहले ओके ओके क्या कहने सप दी सेल्फी हुंदी क्या बात है शादी होगी फिल्म ही प्रोमो चलाता शादी वाली वीडियो ते पहलो लिखे आ रहा तंबाकू नोशी हानिकारक है सर अपनी मशूक नू कहंदे मैनू कुछ भेज उन्होंने पुलिस वाला डाला भेजता इहदी भी गर्लफ्रेंड ने फोन किया कहंदी जानू घर आ जाओ मैं अकेली हूं ए मोटरसाइकिल खलो जा हुण की होगा हां अच्छा उन्हें इधर किया तो इधर आ गया हां जी बस हां जी अच्छा जी इहने अपनी मशूक नू फोन किया कहंदी घर आ जाओ मैं अकेली हूँ ये फटाफट उसके घर गया उन्हें पिछले कमरे ला गई उत्थे गटर बंद सी ये भी कच्चा नहीं होया कहिंदा देखो जानू प्यार मोहब्बत अपनी जगह इसका 150 लग लूंगा बकरा लाए उहदियां अगलियां लत्तां टुटियां सी मैं कहे ये की कहिंदे मैं 1 विलिंग वास्ते लिया आया बहुत शुक्रिया सर जी रैक लेना घुट चुकिया हुंदा वाह वाह इलाके कब्जा कर लेना देखिया फिर खिंच लिया ना उन्हें ओए भाई अल्लाह दे बंदे तैनू बहकाउन बैठे ने यार हो रे बदवां देन बैठे थे यार तू इधरों सुनी जा अच्छा ते इधरों कड्डी जावा ते इधरों ही कड्डी जा ठीक है अच्छा पाजी एक्टर ना हुंदे की काम करदे होणा सी की होणा सी तुसी पाजी आतंकवादी होणा सी मैं कहया नहीं इन्हां नूं उन्हां ने बंब वाली जैकेट दित्ती ते कार रखती भी ईद ते पावांगे इन्हां ने ते बंब वाली जैकेट लै के ते ब्याह ते चले गए ने लाड़े नूं जफ्फी पाई ओह सारा ब्याह ही उड गया सर जी बंब वाली जैकेट लै आए सर जी उन्हें इस्त्री करन लगे चल गई हुण इन्हां नूं जवाब दिओ जां तुहाडा नहीं भैन पता की गल अच्छा ठीक एंकर एंकर झाकदे ते बिल्लियां बिल्लियां बोलदियां नहीं मैनूं तुसीं मेरे सवाल का जवाब दिओ मैं तुसीं एक्टर ना मतलब आर्टिस्ट ना हुंदे ते की हुंदे मैं आर्टिस्ट ना हुंदा ते मैं इस टाइम जां क्रिकेटर होणा सी
ਤੇ ਜਾਂ ਫਿਰ ਮੈਂ ਕੁਆਲ ਹੋਣਾ ਸੀ ਇਸ ਟਾਈਮ। ਆਹ ਵਾਹ, ਦੋਵੇਂ ਜਵਾਬ ਗਲਤ ਆ। ਮੈਂ ਦੱਸਾਂ, ਅੱਛਾ ਜੀ, ਤੁਸੀਂ ਆਰਟਿਸਟ ਨਾ ਹੁੰਦੇ, ਤੁਸੀਂ ਬਹੁਤ ਅੱਛੇ ਆਰਟਿਸਟ ਹੋਣਾ ਸੀ। ਹਾਏ ਹਾਏ, ਅੱਛਾ ਜੀ, ਹਾਂ, ਮੁਸਤਕਬਲ 'ਚ ਸਰ ਬੱਬੂ ਰਾਣਾ ਸਾਹਿਬ ਤੁਹਾਡਾ ਕੀ ਹੈ ਪ੍ਰੋਗਰਾਮ? ਮੁਸਤਕਬਲ 'ਚ ਰਾਣਾ ਹੀ ਰਹਿਣਾ? ਉਹ ਤਾਂ ਰਹਿਣਾ ਪੈਣਾ। ਹਾਂ, ਰਹਿਣਾ ਪੈਣਾ, ਰਹਿਣਾ ਪੈਣਾ। ਅੱਛਾ, ਰਹਿਣਾ ਪੈਣਾ, ਰਾਣਾ ਪੈਣਾ। ਤੁਹਾਨੂੰ, ਤੁਸੀਂ ਇਹ ਕ੍ਰਿਟੀਸਾਈਜ਼ ਨਹੀਂ ਹੁੰਦੇ, ਲੋਕ ਰਾਣਾ ਹਜ਼ਮ ਕਰ ਲੈਂਦੇ ਤੁਹਾਡਾ? ਅੱਜ ਤੁਹਾਨੂੰ ਵੀ ਤਾਂ ਲੋਕ ਸ਼ੇਖ ਮੰਨਣ ਹੀ ਰਹੇ। ਹਾਏ ਰਾਣਾ, ਸ਼ੇਖ ਵੇ ਦਿਨ ਚੜਿਆ ਕਿ ਨਹੀਂ ਹੈ, ਹੈ ਨਾ? ਸਹੀ ਗੱਲ। ਅਮਾਨੁੱਲਾ ਸਾਹਿਬ ਨਹੀਂ ਸੀ ਕਹਿੰਦੇ, ਉਹ ਮੇਰਾ ਮਹੀਨਾ ਲਾ ਦੇ, ਮੈਂ ਤੈਨੂੰ ਰਾਣਾ ਰਾਣਾ ਕਹੀ ਜਾਂਦਾ। ਅਮਾਨੁੱਲਾ ਸਾਹਿਬ ਕਿਆ ਕਹਿੰਦੇ, ਕਿਆ ਕਹਿੰਦੇ, ਜ਼ਬਰਦਸਤ। ਕਹਿੰਦਾ ਤੇਰਾ ਫਾਇਦਾ ਹੀ ਆ, ਮੇਰੇ ਵੱਲ ਵੇਖ ਕੇ ਚਾਰ ਬੰਦੇ ਹੋਰ ਕਹਿਣਗੇ। ਆਹੋ ਵੀ ਉਹ ਮਾਨੁੱਲਾ ਰਾਣਾ ਕਹਿ ਰਿਹਾ, ਇਹਦਾ ਮਤਲਬ ਰਾਣਾ ਵਾ। ਅੱਛਾ, ਨਹੀਂ ਵੀ ਰਾਣਾ, ਲੇਕਿਨ ਇਹਨੂੰ ਕਵੋ ਕਿਉਂਕਿ ਮਾਨੁੱਲਾ ਕਹਿ ਰਿਹਾ। ਮਾਨੁੱਲਾ ਕਹਿ ਰਿਹਾ। ਅੱਛਾ, ਕੋਈ ਫਿਲਮ ਦਾ ਪ੍ਰੋਗਰਾਮ ਹੈਗਾ ਕਰਨ ਦਾ? ਫਿਲਮ ਇਨਸ਼ਾਅੱਲਾ ਤਾਲਾ ਜਾ ਰਿਹਾ ਵਾਂ ਜੂਨ 'ਚ ਕੈਨੇਡਾ। ਅਤੇ ਜਿਹੜਾ ਰਾਤੀ ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਯਾਰ ਬੱਬੂ ਰਾਣਾ ਫਿਲਮ ਕਰ ਗਿਆ ਇੱਥੇ ਮੇਰੇ। ਉਹ ਮੈਂ ਪਰਸੋਂ ਕੀਤੀ, ਉਹ ਹਟ ਨਹੀਂ ਸੀ ਰਿਹਾ। ਇਹਨੇ ਭਾਅ ਜੀ, ਤੁਸੀਂ ਤਾਂ ਇੱਕ ਫਿਲਮ ਕੀਤੀ, ਫਲੋਪ ਨਹੀਂ ਹੋ ਗਈ ਜਿਹੜੀ CCTV ਕੈਮਰੇ 'ਤੇ ਬਣਾ ਬੈਠੇ ਸੀ? ਸਾਰੀ ਗੱਲ ਉਹ ਭਾਈ, ਜਿਹਨਾਂ ਦੇ ਕੈਮਰੇ ਰਿਕਾਰਡ ਹੋਈ ਉਹਨੇ ਦੱਸਣਾ ਤਾਂ ਹੈ। ਉਹ ਯਾਰ, ਜਿਹਦੇ 'ਤੇ ਕੈਮਰਾ ਕਾਰ ਦਾ ਨਹੀਂ ਲੱਗਾ ਹੁੰਦਾ, ਬੈਕ ਵੇਖਣ ਵਾਲੇ, ਇੱਕ ਦੋ ਸੀਨ ਤਾਂ ਉਹਦੇ 'ਤੇ ਵੀ ਕੀਤੇ ਆ। ਆਹੋ, ਮੈਂ ਪਿੱਛੇ ਖੜਾ ਸੀ, ਉਹਨੇ ਫਿਲਮ ਬਣਾਈ ਗਿਆ, ਅਖੀਰ ਮੇਰੇ ਗੱਡੀ ਉੱਤੇ ਚੜਾ। ਉਹ ਯਾਰ, ਤੁਸੀਂ ਉਹਨਾਂ ਦੇ ਮਗਰ ਲਾ ਕੇ ਕਿਉਂ ਉਹਨਾਂ ਨੇ ਵੀ ਬੈਕ, ਉਹਨਾਂ ਨੇ ਤੁਹਾਨੂੰ ਆਪਣੇ ਵੱਲ ਖਿੱਚ ਲੈਣਾ। ਇਹ ਤੁਸੀਂ ਉਹਨਾਂ ਨੂੰ ਯਾਰ, ਤੁਸੀਂ ਵੱਡੇ ਆਰਟਿਸਟ ਹੋ, ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਬੁਲਾਇਆ ਤੁਹਾਨੂੰ। ਜੀ ਜੀ, ਉਹ ਦੋ ਗੱਲਾਂ ਕਰਦੇ, ਤੁਸੀਂ ਉਧਰ ਨੂੰ ਕੁਰਸੀ ਮੋੜ। ਵੈਸੇ ਤਾਂ ਕਹਿੰਦਾ ਤੁਸੀਂ ਕੀ ਸਬੂਤ ਤੋਂ ਆ ਰਹੇ ਕਿ ਮੈਂ ਵਾਕਈ ਰਾਣਾ ਵਾਂ, ਨਾ ਕਰੋ ਇਦਾਂ। ਜੀ ਜੀ, ਵੱਡੇ ਬੰਦਿਆਂ ਨਾਲ ਤੁਸੀਂ ਗੱਲ ਕਰੋ ਯਾਰ। ਅਬ ਆਪਨੇ ਨਹੀਂ ਬੋਲਣਾ ਕਿਸੇ ਨੇ, ਪਲੀਜ਼। ਓਕੇ ਓਕੇ, ਦੋ ਮੌਜ਼ਸ ਤੇ ਨਹੀਂ। ਬਹਰਾਲ ਗੱਲ ਤੇ ਕਰ ਰਹੇ ਨੇ। ਦੇਖੋ ਯਾਰ, ਜੇ ਕੱਲਾ ਹੀ ਇੱਕ ਸਿਆਣਾ ਬੰਦਾ ਗੱਲ ਕਰ ਰਿਹਾ ਹੋਵੇ ਤਾਂ ਤੁਸੀਂ ਚੁੱਪ ਕਰ ਜਾਓ। ਆਹੋ, ਬਾਹਰ ਕਰ ਰਿਹਾ ਸੀ ਮੈਂ ਵੇਖ ਕੇ। ਹਾਂ, ਅੱਛਾ ਸਰ, ਇਹ ਦੱਸੋ ਕਿ ਸੂਰਤ ਹਾਲ ਕੀ ਆ? ਲੈ, ਇਹ ਕਿਹੜਾ ਸਵਾਲ ਆ ਫਿਟੇ ਮੂੰਹ, ਬਹੁਤ ਫਿਟੇ ਮੂੰਹ। ਇਹ ਕਿਹੜਾ ਸਵਾਲ ਹੋਇਆ ਯਾਰ? ਸੂਰਤ ਹਾਲ ਅਜੀਬ ਲੱਗ ਰਹੀ ਮੈਨੂੰ, ਹਨਾ? ਮੈਂ ਚਾਹ ਰਿਹਾ ਮੇਰਾ ਸ਼ੋਅ ਡਿਫਰੈਂਟ ਹੋਵੇ। ਜੀ ਜੀ, ਮੇਰੇ ਸ਼ੋਅ 'ਚ ਇਹ ਨਾ ਹੋਵੇ ਕਹਾਂ ਪੜੇ ਹੈ, ਕਹਾਂ ਤਲੀਮ ਹਾਸਿਲ ਕੀ, ਕਹਾਂ ਸੇ ਆਪਨੇ ਯੇ ਕੀਆ, ਕਹਾਂ ਸੇ ਆਰਟਿਸਟ ਬਣੇ, ਕਿਸਨੇ ਆਪਕੋ ਚਾਂਸ ਦੀਆ, ਕਿਸਨੇ ਬਾਜ਼ੂ ਪਕੜ ਕੇ ਸਟੇ। ਨੋ, ਇਹ ਤੁਸੀਂ ਬੜੇ ਸ਼ੋਅਾਂ 'ਚ ਦੱਸ ਚੁੱਕੇ ਹੋਵੋਗੇ। ਸਹੀ ਗੱਲ। ਹਾਂ, ਮੈਨੂੰ ਇਹ ਦੱਸੋ, ਪੈਸੇ ਕਿੰਨੇ ਨੇ ਜੇਬ 'ਚ ਇਸ ਟਾਈਮ? ਇਸ ਟਾਈਮ ਜੇਬ ਦੇ ਵਿੱਚ ਨਹੀਂ। ਅੱਛਾ, ਹੋਗਾ ਕੁਝ 100-150। ਚਲੋ 100-150, ਖੈਰ ਆ, ਬ੍ਰੇਕ ਲੈਣਾ ਮੈਂ ਤੇ ਇੱਕ ਬਰਗਰ ਤੇ ਖਵਾ ਬਾਹਰ ਜਾਣਾ। ਭਾਜੀ, ਦੂਜਾ ਸ਼ੋਅ ਆ, ਕਸਮ ਵਾਲੀ ਗੱਲ ਆ, ਹਰਾਮ ਆ, ਇਹਨਾਂ ਨੇ ਪਾਣੀ ਤੱਕ ਪੁੱਛਿਆ। 100-150 ਦਾ ਬਰਗਰ ਕੀ ਮਤਲਬ? ਗੁਲਾਮਾਬਾਦ ਸ਼ੋਅ ਹੋ ਰਿਹਾ? ਅਸੀਂ ਛੋਟਾ ਬਣਵਾ ਲਾਂਗੇ। ਅੱਛਾ, ਛੋਟਾ। ਹਾਂ, ਤੁਸੀਂ 100-150 ਮੇਰੇ ਕੋ ਹੈਗੇ, ਮੈਂ ਕੋਲੋਂ ਪਾ ਕੇ ਬਾਕੀ ਖਾ ਲਾਂਗਾ, ਕੋਈ ਰੌਲਾ ਨਹੀਂ। ਮੇਰੀ ਗੱਲ ਸੁਣੋ, 100 ਮੇਰੇ ਕੋ ਹੈਗਾ, 100 ਤੁਸੀਂ ਦਿਓ, ਮੈਂ ਘਰ ਵਾਪਸ ਵੀ ਜਾਣਾ। ਘਰ ਨਹੀਂ, ਮੈਂ ਤੁਹਾਨੂੰ ਜਾਣ ਦੇਣਾ। ਨਾ ਨਾ ਨਾ, ਇਸ ਗੱਲ ਤੇ ਹੁਣ ਕਾਇਮ ਰਹਿਣਾ। ਇਨਸ਼ਾਅੱਲਾ ਇਨਸ਼ਾਅੱਲਾ। ਕਰੋ, ਅਸੀਂ ਵੀ ਭੁੱਖ ਲੱਗੀ, ਛਿਲੇ ਦੇ 4 ਕੁ ਬਰਗਰ ਸਾਡੇ ਲਈ ਮੰਗਾ ਦਿਓ ਤੁਹਾਡੀ। ਤੰਬਾਕੂ ਨੋਸ਼ੀ ਹਾਨੀਕਾਰਕ ਹੈ। ਇਹਨਾਂ ਨੇ ਸ਼ਾਦੀ ਵਾਲੀ ਵੀਡੀਓ ਦੇ ਥੱਲੇ ਵੀ ਲਾਫਟਰ ਲਵਾਤੇ। ਅੱਛਾ, ਸ਼ਾਦੀ ਵਾਲੀ ਵੀਡੀਓ ਦੇ ਥੱਲੇ ਲੱਗਦੇ ਨੇ ਲਾਫਟਰ? ਨਹੀਂ, ਸੱਸ ਆਈ ਰੋਣ ਡਈ ਤੇ ਥੱਲੇ ਲਾਫਟਰ ਮਾੜਾ ਲੱਗੇਗਾ ਭਾਣੀ। ਇਹਨਾਂ ਨੇ ਆਪਣੀ ਸ਼ਾਦੀ ਵਾਲੀ ਵੀਡੀਓ ਯੂਟਿਊਬ ਤੇ ਚੜਾਤੀ, ਉਹ ਸਟ੍ਰਾਈਕ ਆ ਗਈ ਉਹਨੂੰ, ਕਾਪੀਰਾਈਟ ਆ ਗਿਆ। ਉਹਨਾਂ ਨੇ ਕਿਹਾ ਸੇਮ ਅੱਗੇ ਵੀ ਹੋਈ ਹੈ। ਅੱਛਾ, ਇੱਕ ਮਿੰਟ, ਉਹਨਾਂ ਦੀ ਵੀ ਸੁਣ ਲਓ ਵਿਚਾਰਿਆਂ ਦੀ, ਮਤਲਬ ਕੀ ਇਹ ਕੀ ਗੱਲ ਆਖਰਲੀ ਸਰ ਜੀ? ਤੁਸੀਂ 3 ਤੇ ਘਰ ਬਹਿ ਕੇ ਵੀ ਕਰ ਸਕੋ, ਉਹਨਾਂ ਦੀ ਤਾਂ ਕੋ ਸੁਣੋ ਕੋ ਗੱਲ ਨਹੀਂ ਕਰ ਜੀ। ਉਹ ਗੈਸਟ ਆਏ ਨੇ ਸਾਡੇ, ਅਸੀਂ ਭਾਜੀ 3 ਜਣੇ ਰਲ ਕੇ, ਉਹ ਭਾਈ ਕੱਲਾ ਵਾ, ਉਹ ਵੱਡਾ ਆਦਮੀ ਹੈ ਜੀ ਭਾਜੀ। ਇਹ ਇਹਨਾਂ ਨੇ ਤੁਹਾਨੂੰ ਇਦਾਂ ਗੇੜਾ ਦੇ ਕੇ ਫਿਰ 8-9 ਜੁਗਤਾ ਕਰ ਲਿਆ, ਇਹ ਤੁਸੀਂ ਵਿੱਚੋਂ ਅੱਖ ਮਾਰ ਰਹੇ ਹੋ ਯਾਰ, ਬਸ ਵੀ ਕਰੋ, ਲੱਗੇ ਰੋ ਲੱਗੋ ਨਹੀਂ ਯਾਰ, ਬਸ ਵੀ ਕਰੋ ਜਾਨੀ ਸਾਹਿਬ। ਮੈਂ ਨਹੀਂ ਅੱਖ ਜਾਣਨਾ, ਮੈਂ ਅੱਖ ਨਹੀਂ ਮਾਰੀ। ਇਹਦੇ ਨਾਲ ਦੇ ਅੱਜ ਕੱਲ ਨਾ ਟਿਕਟੌਕ ਤੇ ਕਲਿੱਪ ਵਾਇਰਲ ਹੋਏ ਨੇ। ਹਾਂਜੀ, ਇਹ ਝੁੰਡ ਆਪਣੇ ਖਾਣੇ ਕੀ ਤਲਾਸ਼ ਮੈਂ ਹੈ, ਯੇ ਬਰਸੋਂ ਸੇ ਭੂਖੇ ਹੈ, ਅਬ ਸਾਰਾ ਦਿਨ ਜੇ ਲੰਗਰ ਕੀ ਤਲਾਸ਼ ਮੈਂ ਜੰਗਲ ਮੇਂ ਘੂਮੇਗੇ, ਤੇ ਇਹਦੇ ਵਰਗਾ ਆ ਕੇ ਕਰਨ ਜਾਂਦਾ ਹੂੰ। ਚਲੋ ਜੀ, ਟੇਕ ਕਰਤੇ ਹੈਂ ਅਬ। ਆ ਪਹਿਲੋ ਕੀ ਸੀ? ਟੇਕ ਕਰਤੇ ਹੈਂ ਅਬ। ਯਾਰ, ਇਹ ਤਾਂ ਵੈਸੇ ਹੀ ਸੀ। ਇਹ ਵੈਸੇ ਕਿਉਂ ਸੀ? ਉਹ ਯਾਰ, ਉਹ ਤਾਂ ਵੈਸੇ, ਮੈਂ ਕਿਹਾ ਚਲੋ ਥੋੜ੍ਹਾ ਦੇਖ ਲਵਾਂ। ਚਲੋ ਨਿਕਲ, ਚੱਲ।
ਭਾਜੀ ਰਾਣਾ ਸਾਹਿਬ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਵੀ 8 ਵਜੇ ਅੱਜ ਸਾਰੇ ਦੇਖਿਓ ਮੇਰਾ ਪ੍ਰੋਗਰਾਮ ਲੱਗਣਾ ਆ। ਹਾਂ ਉਹ 8 ਵਜੇ ਸਾਰੇ ਜਗਰਾਫੀਆ ਚੈਨਲ ਲਾ ਕੇ ਬੈਠੇ। ਅੱਛਾ